ਆਓ ਮੂਸੇ ਵਾਲਾ ਯੱਟ ਨਾ ਡਗਿਆਰਾ ਵਰਗਾ ਕੱਲਾ ਹੀ ਇੰਡਸਟਰੀ ਨੂੰ ਖਿੱਚੀ ਫਿਰਦਾ ਓ ਛੋੜੂ ਇਹ ਤੂੰ ਨਹੀਂ ਚੱਲਦਾ ਇਹ ਤੇਰਾ ਟਾਈਮ ਹੈ ਛੋੜੇ ਇਹ ਤੂੰ ਨਹੀਂ ਚੱਲਦਾ ਇਹ ਤੇਰਾ ਟਾਈਮ ਹੈ ਪਰ ਦੁਨੀਆ ਤੂੰ ਖਿੱਚੀ ਫਿਰਦਾ ਹੈ ਇਹ ਤੇਰਾ ਵਹਿਮ ਹੈ ਹੈ ਮੂਸਾ ਤੋਂ ਕੀ ਮਤਲਬ ਹੈ ਬਾਈ ਜੀ ਥੋੜ੍ਹਾ ਸਬਰ ਵੀ ਰੱਖੋ ਆਉਣ ਤਾਂ ਦਿਓ ਜਿੱਥੇ ਤੁਸੀਂ ਸਮਝ ਰਹੇ ਹੋ ਸ਼ਾਇਦ ਉਹੀ ਹੋਵੇ ਭੇਡਾਂ ਮਗਰ ਲੱਗੀਆਂ ਫਿਰਦੀਆਂ ਵਾ ਵਾਹ ਸਿੱਧੂ ਨਾਲ ਲੱਗਦਾ ਕੰਟਰੋਵਰਸੀ ਹੈ ਸੌਂਗ 'ਚ ਵੀ ਓ ਛੋੜੂ ਇਹ ਤੂੰ ਨਹੀਂ ਚੱਲਦਾ ਇਹ ਤੇਰਾ ਟਾਈਮ ਹੈ ਛੋੜੇ ਇਹ ਤੂੰ ਨਹੀਂ ਚੱਲਦਾ ਇਹ ਤੇਰਾ ਟਾਈਮ ਹੈ ਪਰ ਦੁਨੀਆ ਤੂੰ ਖਿੱਚੀ ਫਿਰਦਾ ਇਹ ਤੇਰਾ ਵਹਿਮ ਹੈ ਹੈ ਸੱਚ ਹੈ ਕੌੜਾ ਤਾਂ ਲੱਗੂਗਾ ਹੀ ਸੋ ਇਹੋ ਜਿਹੇ ਜਿਹੜੇ ਤੁਸੀਂ ਸਾਡੀ ਸਾਦੀ ਜੀ ਜ਼ਮੀਨ ਨਾਲ ਜੁੜੀ ਹੋਈ ਕਲਮ ਨੂੰ ਪਸੰਦ ਕਰਦੇ ਹੋ ਯੂ ਵਿਲ ਰੀਅਲੀ ਲਵ ਇਟ ਇੱਕ ਬਾਈ ਜੀ ਹਰਿਆਣੇ ਤੋਂ ਨੇ ਉਹ ਵੀ ਬਹੁਤ ਵਧੀਆ ਕਮੈਂਟ ਕਰਦੇ ਕਹਿੰਦੇ ਗ੍ਰੇਟ ਜੱਸੀ ਵੀਰ ਜੀ ਬੈਸਟ ਆਫ ਲੱਕ ਸਹੀ ਸੋ ਬਾਈ ਜੀ ਸ਼ੁਭਕਾਮਨਾਵਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਅਤੇ ਇਹਨੂੰ ਜ਼ਰੂਰ ਸ਼ੇਅਰ ਜ਼ਰੂਰ ਕਰੋ ਜਿਹੜੀ ਆਪਣੀ ਛੋਟੀ ਮੋਟੀ ਗੱਲਬਾਤ ਹੁੰਦੀ ਹੈ ਬਾਈ ਜੀ ਇੱਕ ਪੁੱਛ ਰਹੇ ਨੇ ਮੂਸਾ ਤੋਂ ਕੀ ਮਤਲਬ ਹੈ ਬਾਈ ਜੀ ਥੋੜ੍ਹਾ ਸਬਰ ਵੀ ਰੱਖੋ ਆਉਣ ਤਾਂ ਦਿਓ ਜਿੱਥੇ ਤੁਸੀਂ ਸਮਝ ਰਹੇ ਹੋ ਸ਼ਾਇਦ ਉਹੀ ਹੋਵੇ ਸ਼ਾਇਦ ਉਸ ਤੋਂ ਵੱਡੀ ਗੱਲ ਹੋਵੇ ਮੈਂ ਛੋਟੀ ਗੱਲ ਨਹੀਂ ਕਰਦਾ ਕਦੀ ਵੀ ਗੱਲ ਵੱਡੀ ਹੋਏਗੀ ਛੋਟੀ ਗੱਲ ਨਹੀਂ ਸੋ ਬਾਈ ਭੇਡਾਂ ਮਗਰ ਲੱਗੀਆਂ ਫਿਰਦੀਆਂ ਵਾ ਵਾਹ ਸਿੱਧੂ ਨਾਲ ਲੱਗਦਾ ਕੰਟਰੋਵਰਸੀ ਹੈ ਸੌਂਗ 'ਚ ਵੀ ਹੈ ਲੈ ਜੀ ਠੀਕ ਹੈ ਮੂਸਾ ਕੁਐਸਚਨ ਮਾਰਕ ਉਹ ਗੱਗੂ ਰਾਜੋ ਮਾਜਰੀਆ ਵਾਹ ਕਹਿੰਦਾ ਉੱਡਦਾ ਤੀਰ ਚੜ੍ਹਦੀ ਕਲਾ 'ਚ ਰਹਿ ਵੀਰੇ ਤੀਰ ਦਾ ਰੁੱਖ ਤਾਂ ਬਦਲ ਜਾਂਦਾ ਹੁੰਦਾ ਇੱਛਾ ਬਚਾ ਕੇ ਰੱਖਣਾ ਰਾਜੋ ਮਾਜਰੀਆ ਜੀ ਬਿੱਕਰ ਬਾਈ ਬੱਬੂ ਮਾਨ ਸਾਹਿਬ ਕਿਵੇਂ ਦੇ ਸਿੰਗਰ ਨੇ ਜੀ ਬਾਈ ਸਭ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਹਰ ਕਿਸੇ ਨੂੰ ਦੇਖਣ ਦਾ ਜੇ ਤੁਹਾਨੂੰ ਵਧੀਆ ਲੱਗਦੇ ਨੇ ਤਾਂ ਬਹੁਤ ਵਧੀਆ ਨੇ ਜਿਹੜੀ ਚੀਜ਼ ਵਧੀਆ ਹੋਊਗੀ ਉਹਨੂੰ ਵਧੀਆ ਕਹੋ ਕਈ ਗਾਣੇ ਉਹਨਾਂ ਦੇ ਬਹੁਤ ਉਮਦਾ ਨੇ ਸਿਰੇ ਦੇ ਨੇ ਪਰ ਕਈ ਜਗ੍ਹਾ ਵਿਚਾਰਾਂ ਦਾ ਤਾਲਮੇਲ ਵੀ ਹੁੰਦਾ ਮੈਂ ਇਹਨਾਂ ਚੀਜ਼ਾਂ ਨੂੰ ਪਰਵਾਹ ਨਹੀਂ ਕਰਦਾ ਵੀ ਇਹਦੇ ਇੰਨੇ ਫੈਨ ਹੈ ਅਤੇ ਇਹਦੇ ਇੰਨੇ ਵਿਊ ਹੈ ਜਦੋਂ ਚਿੱਤ ਕਰੂਗਾ ਦਿਲੋਂ ਬੋਲਾਂਗੇ ਜਦੋਂ ਦਿਲ ਨਹੀਂ ਕਰਦਾ ਬੋਲਣ ਨੂੰ ਉਦੋਂ ਕੀ ਬੋਲਾਂਗੇ ਮਜਬੂਰੀ ਨਹੀਂ ਧੱਕਾ ਨਹੀਂ ਚੱਲਦਾ ਵੀਰੇ ਪਟਕਾ ਕੇ ਜਦੋਂ ਨੈਸ਼ਨਲ ਵਿਲੇਜਰ 2 ਆਊਗਾ ਤਸੱਲੀ ਕਰਾ ਦਾਂਗੇ ਰੋਹੀ ਗੱਲ ਹੈ ਨਾ ਉਹ ਕਾਕਾ ਤੂੰ ਨਹੀਂ ਚੱਲਦਾ ਇਹ ਤੇਰਾ ਟਾਈਮ ਹੈ ਇੰਡਸਟਰੀ ਤੂੰ ਹੀ ਖਿੱਚੀ ਫਿਰਦਾ ਬੇਟੇ ਤੇਰਾ ਵਹਿਮ ਹੈ ਕਲਮ ਦਾ ਜਵਾਬ ਕਲਮ ਨਾਲ ਦੇਤਾ ਬਾਪ ਸਭ ਦਾ ਹੀ ਹੁੰਦਾ ਰੱਖੀ ਇੱਕੋ ਗੱਲ ਚੇਤਾ ਲਵ ਯੂ ਕੀਪ ਸ਼ੇਅਰਿੰਗ ਕੀਪ ਸਪੋਰਟਿੰਗ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੀ